ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਹੈੱਡਲਾਈਨ ਕੈਨੇਡਾ ਦੇ ਵਿੱਚ। ਮੈਂ ਹਾਂ ਰੁਪਿੰਦਰ ਕੌਰ। ਹੈੱਡਲਾਈਨ ਕੈਨੇਡਾ ਵਿੱਚ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਆਟਵਾ ਇੰਡੀਅਨ ਫਿਲਮ ਫੈਸਟੀਵਲ ਅਵਾਰਡਸ ਦੀ, ਵਿਚ ਇਜ਼ ਐਂਟਰਿੰਗ ਇਨ ਟੂ ਇਟਸ ਸੈਕਿੰਡ ਈਅਰ। ਨੇਸ਼ਨਸ ਕੈਪੀਟਲ ਵਿੱਚ ਇਹ ਅਵਾਰਡ ਔਰਗੇਨਾਈਜ਼ ਕੀਤੇ ਜਾਂਦੇ ਨੇ। ਕੀ ਕੁਝ ਹੋਏਗਾ ਇਸ ਵਾਰ ਅਵਾਰਡਸ ਵਿੱਚ ਖਾਸ, ਇਸੇ ਸੰਬੰਧੀ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਫਿਲਮ ਫੈਸਟੀਵਲ ਦੇ ਨੁਮਾਇੰਦੇ ਇੰਦਰਪ੍ਰੀਤ ਸਿੰਘ। ਹੈਲੋ ਐਂਡ ਵੈਲਕਮ ਟੂ PTC। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ PTC ਪੰਜਾਬੀ ਦੇ ਸਾਰੇ ਹੀ ਜਿਹੜੇ ਵਿਊਅਰ ਹੈਗੇ ਨੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਅਤੇ ਨਮਸਤੇ। ਔਰ ਤੁਹਾਡਾ ਰੁਪਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਮੈਨੂੰ ਇਸ ਪਲੇਟਫਾਰਮ 'ਤੇ ਆਉਣ ਦਾ ਮੌਕਾ ਦਿੱਤਾ। ਜੀ, ਪਲੇਜ਼ਰ ਇਜ਼ ਆਰ। ਥੈਂਕ ਯੂ ਜੀ। ਹਾਂਜੀ ਜੀ, ਇੰਦਰਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ ਦ ਫਿਲਮ ਫੈਸਟੀਵਲ ਇਜ਼ ਐਂਟਰਿੰਗ ਇਨ ਟੂ ਇਟਸ ਸੈਕਿੰਡ ਈਅਰ, ਇਸ ਦੀ ਬੈਕਗਰਾਊਂਡ ਵੱਲ ਜਾਣਾ ਚਾਹਾਂਗੇ ਕਿ ਇਸ ਦੀ ਸ਼ੁਰੂਆਤ ਕਿਸ ਤਰ੍ਹਾਂ ਹੋਈ ਸੀ। ਸ਼ੁਰੂਆਤ ਜਿਹੜੀ ਹੈਗੀ ਇਹਦੀ ਕਾਫੀ ਸਾਲਾਂ ਤੋਂ ਪਲਾਨ ਕਰ ਰਿਹਾ ਸੀਗਾ। ਖਾਸ ਕਰਕੇ ਆਟਵਾ ਦੇ ਵਿੱਚ ਇਸ ਤਰ੍ਹਾਂ ਦਾ ਕੁਛ ਹੈ ਨਹੀਂ ਹੈਗਾ ਸਾਡੇ ਉੱਥੇ, ਹੈ ਨਾ। ਅਤੇ ਕਾਫੀ ਸਾਲ ਤੋਂ ਇਹਦੇ ਬਾਰੇ ਮੈਂ ਸੋਚ ਰਿਹਾ ਸੀਗਾ ਅਤੇ ਲਾਸਟ ਈਅਰ ਅਸੀਂ ਪਹਿਲੀ ਵਾਰੀ ਕੀਤਾ ਫਸਟ, ਲੇਕਿਨ ਇਸ ਦੇ ਪਿੱਛੇ ਮੈਂ ਐਟਲੀ ਮਤਲਬ ਘੱਟੋ ਘੱਟ ਜਿਹੜੇ ਹੈਗੇ ਨੇ 4-5 ਸਾਲ ਇਹਦੀ ਪ੍ਰੈਪਰੇਸ਼ਨ ਜਾਂ ਸੋਚਣ ਬਾਰੇ ਜਾਂ ਦਾ ਕਿਸ ਤਰੀਕੇ ਨਾਲ ਅਸੀਂ ਇਹਨੂੰ ਕਰਾਂਗੇ, ਤਾਂ 3-4 ਸਾਲ ਲੱਗੇ ਇਹਦੇ 'ਚ ਉਹਨੂੰ ਕਰਨ ਲਈ, ਹੈ ਨਾ। ਸੋ ਪਹਿਲੀ ਵਾਰ ਜਿਹੜਾ ਸੀਗਾ ਅਸੀਂ 2017 'ਚ ਪਹਿਲਾ ਇਹਦਾ ਐਡੀਸ਼ਨ ਸੀਗਾ ਅਤੇ ਹੁਣ ਅਸੀਂ ਦੂਸਰੇ ਸਾਲ ਦੇ ਵਿੱਚ ਐਂਟਰ ਕਰ ਰਹੇ ਹਾਂ ਜੀ। ਹਾਂਜੀ। ਯੂ ਆਰ ਬੇਸਡ ਇਨ ਆਟਵਾ ਐਂਡ ਆਟਵਾ ਇਜ਼ ਅ ਸਿਟੀ ਆਫ ਸੈਲੀਬ੍ਰੇਸ਼ਨਸ, ਜੇ ਇਸ ਫੈਸਟੀਵਲ ਦੀ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਕਿਹਾ ਕਿ 3-4 ਸਾਲ ਤੁਸੀਂ ਪਹਿਲਾਂ ਪਲੈਨਿੰਗ ਕੀਤੀ, ਇਸ ਨੂੰ ਇੱਕ ਫਰੇਮਵਰਕ ਦਿੱਤਾ, ਤੁਹਾਡਾ ਆਪਣਾ ਵੀ ਇੰਟਰਸਟ ਰਿਹਾ ਹੈ ਇਸ ਫੀਲਡ ਵਿੱਚ, ਜਿਸ ਨੂੰ ਵੇਖਦੇ ਹੋਏ ਤੁਹਾਨੂੰ ਲੱਗਿਆ ਕਿ ਤੁਹਾਨੂੰ ਇੱਕ ਫਿਲਮ ਫੈਸਟੀਵਲ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ? ਬਿਲਕੁਲ ਜੀ, ਫਿਲਮਾਂ ਦਾ ਖਾਸ ਕਰਕੇ ਮੈਨੂੰ ਫਿਲਮਾਂ ਨਾਲ ਬਹੁਤ ਜ਼ਿਆਦਾ ਪਿਆਰ ਹੈ ਬਚਪਨ ਤੋਂ ਹੀ। ਹਾਂਜੀ, ਜਦੋਂ ਅਸੀਂ ਛੋਟੇ ਹੁੰਦੇ ਸੀਗੇ ਅਤੇ ਮੇਰਾ ਖਿਆਲ ਨਾਲ ਕੋਈ ਅਸੀਂ ਪਹਿਲੀ ਜਿਹੜੀ ਫਿਲਮ ਹੈਗੀ ਸੀਗੀ, ਮੈਂ ਉਹ ਕੋਈ 6 ਜਾਂ 7 ਸਾਲ ਦਾ ਹੋਵਾਂਗਾ ਪਹਿਲੀ ਫਿਲਮ ਜਿਹੜੀ ਦੇਖੀ ਸੀਗੀ। ਯੂ ਸਟਿਲ ਰਿਮੈਂਬਰ ਦੈਟ ਫਿਲਮ? ਹਾਂਜੀ ਬਿਲਕੁਲ ਜੀ, ਰਿਮੈਂਬਰ ਹੈ। ਉਹ ਫਿਲਮ ਜਿਹੜੀ ਹੈਗੀ ਸੀਗੀ ਉਹਦਾ ਨਾਂ ਨਹੀਂ ਹੈਗਾ ਸੀਗਾ, ਔਰ ਉਹ ਫਿਲਮ ਜਿਹੜੀ ਹੈਗੀ ਸੀਗੀ ਉਹ ਸਿਰਫ ਇੱਕ ਸ਼ੈਡੋ ਹੀ ਸੀਗੀ, ਕਿਉਂਕਿ ਜਿੱਥੇ ਅਸੀਂ ਰਹਿੰਦੇ ਸੀਗੇ, ਅਸੀਂ ਫਾਰਮ 'ਤੇ ਰਹਿੰਦੇ ਸੀਗੇ, ਉੱਥੇ ਜਿਹੜੀ ਹੈਗੀ ਸੀਗੀ ਇਲੈਕਟ੍ਰੀਸਿਟੀ ਨਹੀਂ ਹੈਗੀ ਸੀਗੀ। ਬਿਜਲੀ ਜਿਹੜੀ ਹੈਗੀ ਹੁਣ ਆਈ ਹੈ 2001 'ਚ, ਅਤੇ ਉਸ ਟਾਈਮ ਦੇ ਉੱਪਰ ਉੱਥੇ TV ਵਗੈਰਾ 'ਤੇ ਹੁੰਦੇ ਨਹੀਂ ਸੀਗੇ, ਅਤੇ ਉਸ ਜਗ੍ਹਾ ਦੇ ਉੱਪਰ ਜਿਹੜਾ ਸੀਗਾ ਇੱਕ ਛੋਟਾ ਜਿਹਾ ਪਿੰਡ ਸੀਗਾ, ਇਹ ਮੈਂ ਐਕਚੁਅਲੀ ਉੱਤਰ ਪ੍ਰਦੇਸ਼ ਤੋਂ ਹੈਗਾ, UP ਤੋਂ ਨਾ ਜੀ, ਅਤੇ ਛੋਟਾ ਪਿੰਡ ਸੀਗਾ ਅਤੇ ਉੱਥੇ ਜਿਹੜਾ ਹੈਗਾ ਸਾਨੂੰ ਦੱਸਿਆ ਗਿਆ ਕਿ ਵੀ ਕਿੱਥੇ ਫਿਲਮ ਵੀ ਹੁੰਦੀ ਹੈ, ਕੋਈ ਚੀਜ਼ ਫਿਲਮ ਨਾਮ ਦੀ ਕੋਈ ਚੀਜ਼ ਹੁੰਦੀ ਹੈ, ਸਾਨੂੰ ਪਤਾ ਨਹੀਂ ਹੈਗਾ ਸੀ ਫਿਲਮਾਂ ਬਾਰੇ, ਕਿਉਂਕਿ TV ਨਹੀਂ ਹੁੰਦੇ ਸੀਗੇ ਜਾਂ ਸ਼ਹਿਰ ਘੱਟ ਜਾਈਦਾ ਸੀਗਾ, ਅਤੇ ਜਦੋਂ ਦੱਸਿਆ ਗਿਆ ਤਾਂ ਫਿਰ ਅਸੀਂ ਬੜੇ ਐਕਸਾਈਟਡ ਹੈਗੇ ਸੀ ਉਸ ਚੀਜ਼ ਬਾਰੇ ਕਿ ਵੀ ਇਹ ਫਿਲਮ ਕੋਈ ਅਸੀਂ ਆਉਣ ਵਾਲੀ ਇੱਥੇ, ਅਤੇ ਉਹਦੀ ਜਿਹੜੀ ਐਕਸਾਈਟਮੈਂਟ ਸੀਗੀ ਉਹ ਮਤਲਬ ਘੱਟੋ ਘੱਟ ਨਹੀਂ ਤਾਂ ਮੇਰੇ ਖਿਆਲ ਨਾਲ 3-4 ਹਫ਼ਤੇ ਪਹਿਲਾਂ ਹੀ ਜਿਹੜਾ ਪਤਾ ਲੱਗਾ ਤਾਂ ਸ਼ੁਰੂ ਹੋ ਗਈ, ਲੋਕਾਂ ਨੇ ਬੱਚਿਆਂ ਨੇ ਗੱਲਾਂ ਕਰਨੀਆਂ ਸ਼ੁਰੂ ਕਰਤੀ ਫਿਰ ਇਸ ਚੀਜ਼ ਬਾਰੇ, ਹੈ ਨਾ, ਕਿ ਇਸ ਤਰ੍ਹਾਂ ਫਿਲਮ ਆਉਣੀ ਹੈ। ਅਤੇ ਫਿਰ ਜਦੋਂ ਉਹ ਦਿਨ ਆਇਆ ਫਿਲਮ ਵਾਲਾ, ਅਸੀਂ ਸਵੇਰੇ ਹੀ ਜਿਹੜਾ ਹੈਗਾ ਇਕੱਠੇ ਹੋ ਗਏ ਸਭ ਬੱਚੇ ਜਿੰਨੇ ਸੀਗੇ, ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਸੀ ਉਹ ਛੱਪਰ ਹੁੰਦੇ ਸੀਗੇ, ਹੈ ਨਾ, ਅਤੇ ਛੱਪਰ ਦੇ ਉੱਪਰ ਉਹਨਾਂ ਨੇ ਜਿਹੜੀ ਹੈਗੀ ਸੀ ਚੱਦਰ ਟੰਗੀ ਸੀ ਵਾਈਟ, ਅਤੇ ਬੱਚੇ ਜਿਹੜੇ ਸਵੇਰ ਦੇ ਇਕੱਠੇ, ਗਰਮੀ ਬਹੁਤ ਸੀਗੀ ਉਦੋਂ, ਬੱਚੇ ਸਵੇਰ ਤੋਂ ਇਕੱਠੇ ਹੋ ਗਏ ਉੱਥੇ, ਅਤੇ ਉਹਨਾਂ ਨੇ ਜਿਹੜਾ ਹੈਗਾ ਕਿ ਉਹਨਾਂ ਨੇ ਇੱਕ ਤਰਪਾਲ ਵਿਛਾ ਦਿੱਤੀ ਉੱਥੇ, ਅਤੇ ਜਦੋਂ ਬੱਚੇ ਮਤਲਬ ਇਕੱਠੇ ਹੋਏ ਨੇ ਫਿਰ ਉਹਨਾਂ ਕਹਿੰਦੇ ਬਹਿ ਜਾਓ ਹੁਣ, ਇਹ ਕੁਛ ਮਤਲਬ ਨਹੀਂ ਕਰ ਰਹੇ, ਬੈਠ ਜਾਓ ਤੁਸੀਂ ਹੁਣ ਇੱਥੇ, ਅਤੇ ਅਸੀਂ 2-3 ਘੰਟੇ ਬੈਠੇ ਰਹੇ, ਸੂਰਜ ਫਿਰ ਥੱਲੇ ਜਦੋਂ ਡੁੱਬਿਆ ਹਨੇਰਾ ਹੋਇਆ, ਅਤੇ ਫਿਰ ਜਿਹੜਾ ਸੀਗਾ ਉਹ ਜਿਹੜਾ ਉਹਦਾ ਮਾਲਕ ਹੈਗਾ ਸੀਗਾ ਉਸ ਘਰ ਦਾ ਜਾਂ ਉਹ ਜਿੱਥੇ ਰਹਿੰਦਾ, ਹੈ ਨਹੀਂ, ਉਹਨੇ ਆਪਣੀ ਜਿਹੜੀ ਸੀਗੀ, ਤੁਸੀਂ ਦੇਖਿਆ ਮਸ਼ੀਨ ਦੇਖੀ ਹੋਗੀ ਇੰਡੀਆ ਜਿਹੜੀ ਉਹ ਚੱਕੂ ਤੇਜ਼ ਕਰਨ ਵਾਲੀ ਹੁੰਦੀ ਸੀਗੀ, ਉਹ ਮਸ਼ੀਨ ਉਹਨੇ ਕੱਢੀ ਬਾਹਰ, ਉਹਦੇ ਉੱਪਰ ਉਹਨੇ ਰੀਲ ਲਗਾਈ, ਪਿੱਛੇ ਉਹਨੇ ਉਹ ਫਲੈਸ਼ ਲਾਈਟ, ਅਤੇ ਜਿਹੜਾ ਹੈਗਾ ਸਿਰਫ ਪਰਛਾਏ ਨਜ਼ਰ ਆ ਰਿਹਾ ਸੀਗਾ ਸਾਨੂੰ, ਤਾਂ ਅਸੀਂ ਉਹਦੇ ਲਈ ਬੜੇ ਐਕਸਾਈਟਡ ਹੈਗੇ ਸੀਗੇ। ਸੋ ਉਹ ਪਹਿਲੀ ਫਿਲਮ ਹੈਗੀ ਸੀਗੀ ਸਰ ਮੇਰੇ ਲਈ ਜਿਹੜੀ ਸੀਗੀ। ਤਾਂ ਉਹ ਸ਼ੈਡੋ ਹਜੇ ਵੀ ਤੁਹਾਡੇ ਉਹ ਮਾਈਂਡ 'ਚ ਹੈਗੀ? ਬਿਲਕੁਲ ਜੀ। 6 ਸਾਲ ਦੀ ਉਮਰ ਵਿੱਚ ਤੁਸੀਂ ਜਿਵੇਂ ਦੱਸਿਆ ਕਿ ਉਹ ਮੈਮਰੀਜ਼ ਤੁਹਾਡੇ ਮਾਈਂਡ ਵਿੱਚ ਹੈਗੀਆਂ, ਜਦੋਂ ਤੁਸੀਂ ਪਹਿਲੀ ਵਾਰ ਫਿਲਮ ਦੇਖੀ ਸੀ, ਉਦੋਂ ਤੋਂ ਲੈ ਕੇ ਹੁਣ ਇੱਕ ਫਿਲਮ ਫੈਸਟੀਵਲ ਔਰਗੇਨਾਈਜ਼ ਕਰਨਾ, ਮਤਲਬ ਇੱਕ ਕਿਤੇ ਨਾ ਕਿਤੇ ਇੱਕ ਮਾਈਂਡ ਵਿੱਚ ਰਹਿ ਜਾਂਦਾ ਕਿ ਇਹ ਜੋ ਚੱਲ ਰਿਹਾ ਇੱਕ ਇਹ ਅਸੀਂ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ, ਇਸ ਤਰ੍ਹਾਂ ਦੀਆਂ ਵੱਖ ਵੱਖ ਫਿਲਮਾਂ ਲੋਕਾਂ ਦੇ ਸਾਹਮਣੇ ਲੈ ਕੇ ਆਉਣੀ ਹੈ, ਜ਼ਾਹਿਰ ਤੌਰ 'ਤੇ ਕਾਫੀ ਮਿਹਨਤ, ਕਾਫੀ ਟੀਮ ਲੱਗੀ ਹੋਣੀ ਹੈ ਇਸ ਫੈਸਟੀਵਲ ਲਈ। ਬਿਲਕੁਲ ਜੀ, ਉਹ ਚੀਜ਼ ਜਿਹੜੀ ਹੈਗੀ ਸੀ, ਫਿਰ ਉਸ ਤੋਂ ਬਾਅਦ ਫਿਲਮਾਂ ਵੱਲ ਬਹੁਤ ਮੇਰਾ ਪਿਆਰ ਹੋ ਗਿਆ, ਉਹ ਪਹਿਲੀ ਸੀਗੀ, ਉਸ ਤੋਂ ਬਾਅਦ ਬਹੁਤ ਐਕਸਾਈਟਮੈਂਟ, ਸ਼ਹਿਰ ਗਏ ਪਹਿਲੀ ਫਿਲਮ ਦੇਖੀ ਅਸੀਂ ਥੀਏਟਰ ਦੇ ਵਿੱਚ, ਉਸ ਤੋਂ ਬਾਅਦ ਫਿਰ ਜਿਹੜਾ ਮੈਂ ਫਿਲਮਾਂ ਦੇ ਨਾਲ ਜਿਹੜਾ ਬਹੁਤ ਜ਼ਿਆਦਾ ਪਿਆਰ ਸੀਗਾ, ਔਰ ਇੱਥੇ ਜਦੋਂ ਕੈਨੇਡਾ ਆਉਣ ਤੋਂ ਬਾਅਦ ਜਿਸ ਤਰ੍ਹਾਂ ਮੈਂ ਕਿਹਾ 4-5 ਸਾਲ ਲੱਗੇ ਇਹਦੇ 'ਤੇ, ਅਤੇ ਅਸੀਂ ਕੰਮ ਕਰਦੇ ਹਾਂ, ਕਿਉਂਕਿ ਇੱਕ ਚੀਜ਼ ਕੋਈ ਵੀ ਐਡੀ ਵੱਡੇ ਉੱਤੇ ਲੈਵਲ 'ਤੇ ਕਰਨੀ ਹੋਵੇ ਤਾਂ ਬਹੁਤ ਮਿਹਨਤ ਲੱਗਦੀ ਹੈ, ਖਾਸ ਕਰਕੇ ਪਹਿਲੀ ਵਾਰੀ ਕੋਈ ਇੱਦਾਂ ਦੀ, ਹੈ ਨਾ। ਸੋ ਪਹਿਲੀ ਵਾਰੀ ਜਿਹੜਾ ਸੀਗਾ ਇਹਦੀ ਤਿਆਰੀ ਕਾਫੀ ਲੱਗੀ, ਫਿਰ ਉਸ ਤੋਂ ਹੁਣ ਜਿਹੜਾ ਹੈਗਾ ਅਸੀਂ ਅਗਲੇ ਸਾਲ 'ਚ ਐਂਟਰ ਕਰ ਰਹੇ ਹਾਂ। ਪਿਛਲੇ ਸਾਲ ਦੀ ਗੱਲ ਕਰੀਏ, ਕਿੰਨੀਆਂ ਫਿਲਮਾਂ ਤੁਹਾਨੂੰ ਸਬਮਿਟ ਕੀਤੀਆਂ ਗਈਆਂ ਫਿਲਮ ਮੇਕਰਸ ਵੱਲੋਂ, ਭਾਵੇਂ ਲੋਕਲ ਟੈਲੈਂਟ
ਪਹਿਲਾ ਸਾਲ ਜਿਹੜਾ ਹੁੰਦਾ ਆਲਵੇਸ ਟਫ ਹੁੰਦਾ ਕਿਸੇ ਨੂੰ ਕਨਵਿੰਸ ਕਰਨਾ ਕਿ ਤੁਸੀਂ ਆਪਣੀ ਫਿਲਮ ਇੱਥੇ ਲੈ ਕੇ ਆਓ। ਖਾਸ ਕਰਕੇ ਜੇ ਹੁਣ ਇੰਡੀਆ 'ਚ ਆਪਾਂ ਗੱਲ ਕਰੀਏ, ਕੈਨੇਡਾ ਦੇ ਉੱਤੇ ਉਹਨਾਂ ਨੂੰ ਤੁਸੀਂ ਕਹੋਗੇ ਟੋਰਾਂਟੋ ਛੇਤੀ ਸਮਝ ਜਾਣਗੇ ਜਾਂ ਵੈਨਕੂਵਰ, ਆਟਵਾ ਕਹੋਗੇ ਤਾਂ ਥੋੜ੍ਹਾ ਜਿਹਾ ਸਮਝ ਨਹੀਂ ਲੱਗਦਾ ਕਿੱਥੇ ਹੈਗਾ, 10 ਸਵਾਲ ਪੁੱਛਣਗੇ ਉੱਥੇ ਆਡੀਅੰਸ। ਸੋ ਥੋੜ੍ਹਾ ਜਿਹਾ ਟਫ ਹੁੰਦਾ ਪਹਿਲੇ ਸਾਲ ਲਈ ਇੱਕ ਫਿਲਮ ਮੇਕਰ ਨੂੰ ਕਨਵਿੰਸ ਕਰਨਾ ਆਪਣੇ, ਕਿਉਂਕਿ ਸਭ ਦੇ ਬਿਜ਼ੀ ਸ਼ਡਿਊਲ ਹੁੰਦੇ ਨੇ, ਉਹਨਾਂ ਨੂੰ ਆਪਣਾ ਸਮਾਂ ਕੱਢਣਾ, ਉੱਥੋਂ ਫਿਰ ਇੱਥੇ ਆਉਣਾ, ਉਹਨਾਂ ਨੇ ਫਿਲਮ ਭੇਜਣੀ, ਉਹਨਾਂ ਲਈ ਵਰਥ ਹੈਗੀ ਕਿ ਨਹੀਂ ਹੈਗੀ, ਹੈ ਨਾ, ਸਾਰੀਆਂ ਚੀਜ਼ਾਂ ਉਹਨਾਂ ਲਈ ਮੈਟਰ ਕਰਦੀਆਂ ਨੇ। ਸੋ ਪਹਿਲੇ ਸਾਲ ਤਾਂ ਸਟਰਗਲ ਹੁੰਦੀ ਹੈ, ਪਰ ਜਿਹੜਾ ਹੈਗਾ ਸੀਗਾ ਅਪਰੋਕਸੀਮੇਟ 12-13 ਫਿਲਮਾਂ ਲਾਸਟ ਈਅਰ ਪਾਰਟੀਸਪੇਟ ਕੀਤੀਆਂ ਸੀਗੀਆਂ, ਅਤੇ ਐਰਕੀ ਵਾਰ ਜਿਹੜੀਆਂ ਹੈਗੀਆਂ ਹੋਰ ਜ਼ਿਆਦਾ ਜਿਹੜਾ ਹੈਗਾ ਬੈਟਰ ਲਾਸਟ ਈਅਰ ਨਾਲ ਹੋਏਗਾ। ਜੀ ਬੈਟਰ, ਜਿਵੇਂ ਤੁਸੀਂ ਕਿਹਾ ਕਿ ਇਸ ਸਾਲ ਦਾ ਫੈਸਟੀਵਲ ਪਹਿਲੇ ਸਾਲ ਨਾਲੋਂ, ਜ਼ਾਹਿਰ ਤੌਰ 'ਤੇ ਜਦੋਂ ਸਾਲ ਦਰ ਸਾਲ ਫੈਸਟੀਵਲਸ ਵੱਧਦੇ ਜਾਂਦੇ ਆ, ਉਹਨਾਂ ਵਿੱਚ ਹੋਰ ਅਸੀਂ ਦੇਖਦੇ ਹਾਂ ਨਵੀਆਂ ਚੀਜ਼ਾਂ ਐਡ ਹੁੰਦੀਆਂ ਜਾਂਦੀਆਂ, ਤਾਂ ਹੁਣ 2018 ਦਾ ਫੈਸਟੀਵਲ 2017 ਨਾਲੋਂ ਕਿਵੇਂ ਡਿਫਰੈਂਟ ਤੁਸੀਂ ਕਹਿ ਸਕਦੇ ਹੋ? ਬਿਲਕੁਲ ਜੀ, ਇੱਕ ਦੇਖੋ ਇਹ 'ਚ ਫਿਲਮਾਂ ਜਿਹੜੀਆਂ ਹੈਗੀਆਂ ਨੇ, ਆਰ ਕੇ ਸਬਮਿਸ਼ਨ ਸਾਡੇ ਕੋਲ ਜ਼ਿਆਦਾ ਹੈਗੀ ਸੀ ਪਿਛਲੇ ਸਾਲ ਨਾਲੋਂ। ਪਿਛਲੇ ਸਾਲ ਜਿਹੜਾ ਸੀਗਾ ਅਸੀਂ ਕਾਲ ਕਰਕੇ ਅਸੀਂ ਉਹਨਾਂ ਨੂੰ ਕਨਵਿੰਸ ਕਰ ਰਹੇ ਸੀਗੇ, ਅਤੇ ਜਿਹੜਾ ਦੂਸਰਾ ਸਾਲ ਹੈਗਾ ਉਹ ਥੋੜ੍ਹਾ ਈਜ਼ੀ ਹੋ ਗਿਆ ਕਿ ਸਾਨੂੰ ਆਪ ਸਬਮਿਸ਼ਨ ਆ ਰਹੀ ਕਿ ਵੀ ਠੀਕ ਹੈ ਫੈਸਟੀਵਲ ਹੋਇਆ ਸੀ ਲਾਸਟ ਈਅਰ, ਅਤੇ ਉਹਦੇ ਲਈ ਸਬਮਿਸ਼ਨ ਹੈਗੀ ਸਾਡੀ ਫਿਲਮ ਹੈਗੀ ਹੈ, ਹੈ ਨਾ, ਔਰ ਇਹਦੇ 'ਚ ਚੋਇਸ ਵੀ ਜ਼ਿਆਦਾ ਹੈਗੀ ਸਾਡੇ ਕੋਲ, ਹੈ ਨਾ, ਅਸੀਂ ਪਿਕ ਐਂਡ ਚੂਜ਼ ਕਰ ਸਕਦੇ ਹਾਂ ਵੀ ਠੀਕ ਹੈ ਫਿਲਮ ਸਾਨੂੰ ਜਿਹੜੀ ਹੈਗੀ ਹੈ ਅਤੇ ਵੱਖ ਵੱਖ ਕੈਟੇਗਰੀਜ਼ ਰੱਖੀ। ਹਾਂਜੀ, ਅਲੱਗ ਅਲੱਗ ਕੈਟੇਗਰੀਆਂ ਨੇ ਇਹਦੇ 'ਚ, ਜਿਹੜਾ ਹੈਗਾ ਤੁਹਾਡਾ ਫੀਚਰ ਫਿਲਮ ਹੈਗੀਆਂ ਨੇ, ਡਾਕੂਮੈਂਟਰੀਜ਼ ਹੈਗੀਆਂ ਨੇ, ਸ਼ਾਰਟ ਫਿਲਮਸ ਹੈਗੀਆਂ ਨੇ। ਸੋ 3 ਡਿਫਰੈਂਟ ਕੈਟੇਗਰੀਜ਼ ਹੈਗੀਆਂ ਨੇ, ਔਰ ਪਲੱਸ ਇਹਦੇ 'ਚ ਇੱਕ ਸਪੈਸ਼ਲ ਸਕਰੀਨਿੰਗ ਵੀ ਜਿਹੜੀ ਕੈਟੇਗਰੀ ਅਸੀਂ ਰੱਖੀ ਹੋਈ ਹੈ। ਜਿਹੜਾ ਫੈਸਟੀਵਲ ਦੀ ਜਿਹੜੀ ਹੁਣ ਫਿਲਮ ਦੀ ਹੈਗਾ, ਇਹਦਾ ਅਸੀਂ ਲੈ ਰਹੇ ਹਾਂ ਸਿਰਫ 2017 ਦੀ ਹੋਵੇ, 2017 ਅਤੇ 18 ਦੀ, ਹੈ ਨਾ, ਓਕੇ, ਉਸ ਤੋਂ ਪੁਰਾਣੀ ਜਿਹੜੀ ਕੰਪੀਟੀਸ਼ਨ 'ਚ ਹੈਗੀ ਉਹ 2017 ਅਤੇ 18 ਦੀ ਹੋਣੀ ਚਾਹੀਦੀ ਹੈ ਫਿਲਮ, ਜਿਹੜੀ ਉਸ ਤੋਂ ਪੁਰਾਣੀ ਹੈਗੀ ਹੈ ਉਹ, ਫਿਰ ਜੇ ਕੋਈ ਬਹੁਤ ਅੱਛੀ ਫਿਲਮ ਹੈਗੀ ਹੈ ਤਾਂ ਉਹਦੇ ਲਈ ਅਸੀਂ ਕੋਈ ਸਪੈਸ਼ਲ ਕੈਟੇਗਰੀ 'ਚ ਉਹਨੂੰ ਕਰ ਸਕਦੇ ਹਾਂ, ਜਿਸ ਤਰ੍ਹਾਂ ਹੁਣ ਕਿ ਸਾਡੇ ਕੋਲ ਹੈਗੀ ਹੈ ਸਪੈਸ਼ਲ ਕੈਟੇਗਰੀ 'ਚ ਫਿਲਮ ਜਿਹੜੀ, ਹੈ ਨਾ ਜੀ। ਅਤੇ ਜੋ ਜਿਊਰੀ ਹੁੰਦੀ ਹੈ, ਜੋ ਫਿਲਮ ਸਿਲੈਕਟ ਕਰਦੀ ਹੈ ਕਿ ਕਿਹੜੀ ਕੈਟੇਗਰੀ ਲਈ ਕਿਹੜੀ ਫਿਲਮ ਬੈਸਟ ਹੋਏਗੀ, ਉਹ ਜਿਊਰੀ ਦੀ ਸਿਲੈਕਸ਼ਨ ਕਿਸ ਤਰ੍ਹਾਂ ਹੋਈ ਹੈ ਅਤੇ ਕਿਹੜੀ ਜਿਊਰੀ ਇਸ ਫਿਲਮ ਫੈਸਟੀਵਲ ਵਿੱਚ ਕੰਮ ਕਰ ਰਹੀ ਹੈ? ਹਾਂਜੀ, ਜਿਊਰੀ ਦਾ ਜਿਹੜਾ ਹੁੰਦਾ ਜੀ ਉਹ ਆਪਣਾ ਤੁਹਾਡੀ ਬੈਕਗਰਾਊਂਡ ਜਿਹੜੀ ਹੈਗੀ ਹੈ ਫਿਲਮ ਇੰਡਸਟਰੀ ਨਾਲ, ਉਹ ਤੁਹਾਡੀ ਹੋਣੀ ਚਾਹੀਦੀ ਹੈ। ਫਿਲਮ ਕ੍ਰਿਟਿਕ ਜਿਹੜੇ ਹੁੰਦੇ ਨੇ, ਪ੍ਰੋਡਿਊਸਰ ਹੁੰਦੇ ਨੇ, ਡਾਇਰੈਕਟਰ ਹੁੰਦੇ ਨੇ, ਜਿਨ੍ਹਾਂ ਨੂੰ ਐਕਸਪੀਰੀਅੰਸ ਹੋਵੇ ਕਾਫੀ ਸਾਲਾਂ ਦਾ, ਹੈ ਨਾ, ਅਤੇ ਉਹ ਹੀ ਜਿਊਰੀ ਵਿੱਚ ਜਾਂਦੇ ਨੇ। ਅਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਇਸ ਸਾਲ ਦਾ ਵੀ ਜਿਊਰੀ ਵਾਲੇ ਮੈਂਬਰ ਜਿਹੜੇ ਹੈਗੇ ਨੇ, ਅਸੀਂ ਦੇਖ ਕੇ ਹੀ ਜਿਹੜਾ ਹੈਗਾ ਉਹਨਾਂ ਦਾ ਐਕਸਪੀਰੀਅੰਸ, ਅਤੇ ਫਿਰ ਉਹ ਜਿਹੜਾ ਹੈਗਾ ਨਹੀਂ ਜੀ। ਜਦੋਂ ਵੀ ਇਸ ਤਰ੍ਹਾਂ ਦੇ ਫਿਲਮ ਫੈਸਟੀਵਲ ਔਰਗਨਾਈਜ਼ ਹੁੰਦੇ ਨੇ ਤਾਂ ਇੱਕ ਲੋਕਲ ਟੈਲੈਂਟ ਜਿਹੜਾ ਹੁੰਦਾ ਉਹਨਾਂ ਨੂੰ ਇੱਕ ਪਲੈਟਫਾਰਮ ਮਿਲਦਾ ਹੈ ਕਿ ਆਪਣੀ ਜਿਹੜੀ ਪ੍ਰੈਜੈਂਟੇਸ਼ਨ ਹੁੰਦੀ ਹੈ ਉਹ ਲੋਕਾਂ ਦੇ ਸਾਹਮਣੇ ਉਹ ਲੈ ਕੇ ਆ ਸਕਦੇ ਨੇ। ਤੁਹਾਡੇ ਫਿਲਮ ਫੈਸਟੀਵਲ ਵਿੱਚ ਵੀ ਲੋਕਲ ਟੈਲੈਂਟ ਨੂੰ ਮੌਕਾ ਦਿੱਤਾ ਜਾ ਰਿਹਾ। ਪਿਛਲੇ ਸਾਲ ਜਦੋਂ ਇਹ ਸਬਮਿਸ਼ਨਸ ਹੋਈਆਂ, ਲੋਕਲ ਟੈਲੈਂਟ ਲੋਕਾਂ ਦੇ ਸਾਹਮਣੇ ਆਇਆ, ਕਿ ਤੁਹਾਡਾ ਕੋਈ ਇਸ ਤਰ੍ਹਾਂ ਦਾ ਐਕਸਪੀਰੀਅੰਸ ਹੈ ਕਿ ਜਿਸ ਦੀ ਫਿਲਮ ਕਿਸੇ ਫੈਸਟੀਵਲ ਵਿੱਚ ਸ਼ਾਇਦ ਉਦੋਂ ਐਪਰੋਪ੍ਰੀਏਟ ਨਹੀਂ ਮੰਨੀ ਗਈ ਸੀ ਅਤੇ ਉਸ ਫੈਸਟੀਵਲ ਵਿੱਚ ਆਉਣ ਤੋਂ ਬਾਅਦ ਉਹ ਲੋਕਾਂ ਦੇ ਸਾਹਮਣੇ ਆਈ ਅਤੇ ਉਸ ਟੈਲੈਂਟ ਨੂੰ ਪਛਾਣਿਆ ਗਿਆ? ਨਹੀਂ, ਇਹ ਤਾਂ ਵੱਡੇ ਫੈਸਟੀਵਲ 'ਚ ਆਲਵੇਸ ਇਸ ਤਰ੍ਹਾਂ ਹੁੰਦਾ ਜੀ, ਜਿਹੜੀਆਂ ਖਾਸ ਕਰਕੇ ਇੰਡੀਪੈਂਡੈਂਟ ਸਿਨੇਮਾ ਹੁੰਦਾ, ਇਹਨੂੰ ਤੁਸੀਂ ਪਹਿਲਾਂ ਦੇਖੋ ਤਾਂ ਲੋਕ ਘੱਟ ਇਹਨੂੰ ਦੇਖਦੇ ਸੀਗੇ, ਹੁਣ ਹੌਲੀ ਹੌਲੀ ਇੰਡੀਪੈਂਡੈਂਟ ਸਿਨੇਮਾ ਜਿਹੜਾ ਹੈਗਾ ਲੋਕਾਂ ਦਾ ਰੁਝਾਨ ਵੱਧ ਰਿਹਾ, ਹੈ ਨਾ। ਤੁਸੀਂ ਹੁਣ ਜੇ ਕਿਤੇ ਨਵੇਂ ਸ਼ਹਿਰ ਵਿੱਚ ਜਾ ਕੇ ਗੱਲ ਕਰੋਗੇ ਫਿਲਮ ਫੈਸਟੀਵਲ ਦੀ, ਤਾਂ ਉਹ ਪੁੱਛਣਗੇ ਇਹੀ ਕਿ ਤੁਹਾਡੀ ਫਿਲਮ ਕਿਹੜੀ, ਸ਼ਾਹਰੁਖ ਖਾਨ ਵਾਲੀ ਹੈ, ਸਲਮਾਨ ਖਾਨ ਵਾਲੀ ਆ ਰਹੀ ਹੈ, ਹੈ ਨਾ। ਸੋ ਇਹ ਜਿਹੜਾ ਇੰਡੀਪੈਂਡੈਂਟ ਸਿਨੇਮਾ ਹੈਗਾ, ਇਹਦਾ ਜਿਹੜਾ ਹੈਗਾ ਥੋੜ੍ਹਾ ਰੁਝਾਨ ਘੱਟ ਸੀਗਾ ਪਹਿਲਾਂ, ਲੇਕਿਨ ਹੌਲੀ ਹੌਲੀ ਵੱਧ ਰਿਹਾ ਹੁਣ, ਹਾਂਜੀ। ਅਤੇ ਸਾਡੇ ਕੋਲ ਤਾਂ ਨਹੀਂ ਕਹਿ ਸਕਦੇ ਕਿ ਸਾਡੇ ਕੋਲ ਕੋਈ ਇਹੋ ਜਿਹੀ ਫਿਲਮ ਆਈ, ਕਿਉਂਕਿ ਸਾਡਾ ਤਾਂ ਹਲੇ ਦੂਸਰਾ ਸਾਲ ਹੈਗਾ, ਪਰ ਜਿਹੜੇ ਹੋਰ ਫੈਸਟੀਵਲ ਹੁੰਦੇ ਨੇ, ਹੁਣ ਮੈਂ ਟਿਫ ਹੈਗਾ ਜਾਂ ਕੋਈ ਹੋਰ ਵੱਡੇ ਫੈਸਟੀਵਲ ਹੈਗੇ ਨੇ, ਉਹਨਾਂ 'ਚ ਜਿਹੜੀਆਂ ਫਿਲਮਾਂ ਤੁਸੀਂ ਨਹੀਂ ਦੇਖੀਆਂ ਜਾਂ ਨਹੀਂ ਸੋਚਦੇ, ਉਹਨਾਂ ਨੂੰ ਇਹ ਜਗ੍ਹਾ ਮਿਲਦੀ, ਪਲੇਟਫਾਰਮ ਮਿਲਦਾ, ਅਤੇ ਉਹ ਕਈ ਸਾਰੇ ਅਵਾਰਡ ਜਿੱਤਦੀਆਂ ਨੇ। ਹੁਣ ਦੇਖੋ ਤੁਹਾਡੇ ਕਾਫੀ ਸਾਰੀ ਫਿਲਮਾਂ ਆਪਣੇ ਇੰਡੀਅਨ ਜਿਹੜੀ ਹੈਗੀਆਂ ਟਿਫ 'ਚ ਆਉਂਦੀਆਂ ਨੇ ਜਾਂ ਵੱਡੇ ਵੱਡੇ ਫੈਸਟੀਵਲ ਹੈਗੀਆਂ ਨੇ ਕਾਨਸ ਵਿੱਚ, ਹੈ ਨਾ। ਇੰਦਰਪ੍ਰੀਤ ਜੀ, 5 ਦਿਨਾਂ ਤੱਕ ਇਹ ਫੈਸਟੀਵਲ ਚੱਲੇਗਾ, 13 ਜੂਨ ਤੋਂ ਸ਼ੁਰੂਆਤ ਹੋਏਗੀ ਅਤੇ 17 ਜੂਨ ਤੱਕ ਇਸ ਫੈਸਟੀਵਲ ਨੇ ਕੰਟੀਨਿਊਸਲੀ ਚੱਲਣਾ ਹੈ। ਕੀ ਕੁਝ ਖਾਸ, ਕੀ ਕੁਝ ਪਰਫੋਰਮੈਂਸ ਸਾਨੂੰ ਇਸ ਫੈਸਟੀਵਲ ਵਿੱਚ ਵੇਖਣ ਨੂੰ ਮਿਲਣਗੀਆਂ? ਇਹਦੇ ਵਿੱਚ ਜਿਹੜਾ ਹੈਗਾ ਕਾਫੀ ਸਾਰੇ ਜਿਨ੍ਹਾਂ ਦੀ ਫਿਲਮਾਂ ਆ ਰਹੀਆਂ ਨੇ ਇਹਦੇ 'ਚ, ਉਹ ਤਕਰੀਬਨ ਸਾਰੇ ਹੀ ਜਿਹੜੇ 'ਚ ਪਾਰਟੀਸਪੇਟ ਕਰਨਗੇ। ਕਿਸੇ ਦਾ ਕੋਈ ਡਾਇਰੈਕਟਰ ਹੋਏਗਾ, ਕਿਸੇ ਦਾ ਕੋਈ ਐਕਟਰ ਐਕਟਰੈਸ ਹੋਣਗੇ, ਕਿਸੇ ਦਾ ਕੋਈ ਪ੍ਰੋਡਿਊਸਰ ਹੋਏਗਾ। ਸੋ ਨਾਮ ਜਿਹੜੇ ਹੈਗੇ ਨੇ ਅਸੀਂ ਛੇਤੀ ਜਿਹੜੇ ਹੈਗੇ ਆ ਹੋਪਫੁਲੀ 1 ਜਾਂ 2 ਦਿਨ 'ਚ ਅਨਾਊਂਸ ਕਰ ਦਿਆਂਗੇ, ਅਤੇ ਉਹ ਸਾਰੇ ਇਹਦੇ 'ਚ ਪਾਰਟੀਸਪੇਟ। ਪਰ ਫਿਰ ਵੀ ਜਿਹੜੀ ਆਡੀਅੰਸ ਇਸ ਵੇਲੇ ਸੁਣ ਰਹੀ ਹੈ ਉਹਨਾਂ ਨੂੰ ਵੀ ਹੁੰਦਾ ਕਿ ਕਿਹੜੀ ਫਿਲਮ ਆ ਰਹੀ ਹੈ, ਥੋੜ੍ਹਾ ਬਹੁਤ ਤੁਸੀਂ ਫਿਲਮ ਦੀ ਡਿਟੇਲ ਦੱਸੋ। ਹਾਂਜੀ, ਜਿਹੜਾ ਓਪਨਿੰਗ ਫਿਲਮ ਹੈਗੀ ਹੈ ਦੀ, ਉਹ ਲਵ ਐਂਡ ਸ਼ੁਕਲਾ ਹੈਗੀ ਹੈ, ਔਰ ਬਹੁਤ ਹੀ ਅੱਛੀ ਫਿਲਮ ਹੈਗੀ ਹੈ, ਔਰ ਕਾਫੀ ਵੱਡੇ ਵੱਡੇ ਫੈਸਟੀਵਲਸ 'ਚ ਗਈ ਆ। ਔਰ ਜਿਹੜੀ ਕਲੋਜ਼ਿੰਗ ਫਿਲਮ ਹੈਗੀ ਆ ਉਹ ਇਹਦੀ ਆਪਣਾ
यार ये तो बुरा मान गए। फिल्म दी स्क्रीनिंग्स केड़ी जगह होएगी? फिल्म दी स्क्रीनिंग्स जड़ियां गए ने सारीयां वीआईपी सिनेप्लेक्स हैगा लैंसडन पार्क विच ऑटवा च ये सारीयां उत्थे ने। सो साडे को तीन हैगे ने वेन्यू और दो लोकेशनस हैगियां ना। एक जिहड़ा हैगा थिएटर हैगा वीआईपी सिनेप्लेक्स उहदे अंदर सारीयां फिल्मां चलणगियां। उहदे बाहर ही बिल्कुल आउटडोर जिहड़ा हैगा जगह हैगी एबरडीन स्क्वेयर है उहदे च आउटडोर जिहड़े परफॉर्मेंस या प्रोग्राम होणगे। सो वैडनसडे थर्सडे ते फ्राइडे जिहड़ी हैगियां सिनेमा अंदर थिएटर दे विच चलणगियां फिल्मां और जिहड़ा आउटडोर हैगा उह फिर फ्राइडे इवनिंग ते सैटरडे आउटडोर परफॉर्मेंस होणगियां। ਤੇ ਜਿਹੜਾ ਗਾਲਾ ਅਵਾਰਡ ਨਾਈਟ ਹੈਗੀ ਹੈ ਇਨਫਿਨਿਟੀ ਕਨਵੈਨਸ਼ਨ ਸੈਂਟਰ ਜਿਹੜਾ ਹੈਗਾ ਉਹ ਉੱਥੇ ਹੋਏਗੀ। ਫਿਰ ਜੀ ਪਰਫਾਰਮੈਂਸ ਦਾ ਤੁਸੀਂ ਜ਼ਿਕਰ ਕੀਤਾ, ਕਿਸ ਤਰ੍ਹਾਂ ਦੀਆਂ ਪਰਫਾਰਮੈਂਸ ਵੇਖਣ ਨੂੰ ਮਿਲਣਗੀਆਂ? ਸੋ ਇਹਦੇ 'ਚ ਲੋਕਲ ਜਿਹੜੇ ਹੈਗੇ ਨੇ ਜੀ ਆਰਟਿਸਟ ਆਪਣੇ ਉਹ ਸਾਰਿਆਂ ਨੂੰ ਉਹਨਾਂ ਨੂੰ ਇੰਗੇਜ ਕਰੀਦਾ ਇਹਦੇ 'ਚ ਔਰ ਇਹਦਾ ਆਪਣਾ ਉੱਥੇ ਕਾਫੀ ਵੱਡਾ ਅਸੀਂ ਇੱਕ ਜਿਹੜਾ ਸੈਟਅਪ ਇਹਦਾ ਕਰੀਦਾ ਉੱਥੇ ਬਿਲਕੁਲ ਬਾਲੀਵੁੱਡ ਥੀਮ ਦੇ ਕੇ ਉਹਨੂੰ ਆਊਟਡੋਰ ਹੈ ਨੇ ਉਸ ਤਰੀਕੇ ਨਾਲ ਉਹਨੂੰ ਅਸੀਂ ਬਣਾਉਂਦੇ ਹਾਂ ਪੂਰਾ ਰੈੱਡ ਕਾਰਪੇਟ 'ਤੇ ਆਏ ਉਹਦੇ ਜਿਹੜੀ ਲੁੱਕ ਹੈਗੀ ਲੁੱਕ ਐਂਡ ਫੀਲ ਕੇ ਜਿਹੜਾ ਤੁਹਾਡਾ ਬਾਲੀਵੁੱਡ ਵਾਂਗੂ ਲੱਗੇ ਉਹ ਜਗ੍ਹਾ ਓਕੇ ਅਤੇ ਉੱਥੇ ਜਿਹੜਾ ਹੈਗਾ ਫਿਰ ਇਹ ਜਿਹੜੀਆਂ ਪਰਫਾਰਮੈਂਸ ਹੋਣਗੀਆਂ। ਜੀ ਤੁਹਾਡੇ ਨਾਲ ਗੱਲਾਂ ਇਸੇ ਤਰ੍ਹਾਂ ਜਾਰੀ ਰੱਖਾਂਗੇ ਪਰ ਫਿਲਹਾਲ ਸਮਾਂ ਹੈ ਇੱਕ ਛੋਟੀ ਜਿਹੀ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਹੈਡਲਾਈਨ ਕੈਨੇਡਾ ਵਿੱਚ ਤੁਹਾਡਾ ਸਵਾਗਤ ਹੈ। ਗੱਲਬਾਤ ਚੱਲ ਰਹੀ ਹੈ ਆਟਵਾ ਇੰਡੀਅਨ ਫਿਲਮ ਫੈਸਟੀਵਲ ਅਵਾਰਡਸ ਦੇ। ਇੰਦਰਪ੍ਰੀਤ ਜੀ, ਜਿਵੇਂ ਅਸੀਂ ਫਿਲਮ ਫੈਸਟੀਵਲ ਦੀ ਗੱਲ ਕੀਤੀ, ਹੁਣ ਇਹ ਵੀ ਸੁਣਨ 'ਚ ਆ ਰਿਹਾ ਕਿ ਤੁਹਾਡੇ ਵੱਲੋਂ ਦੋ ਹੋਰ ਨਵੇਂ ਪ੍ਰੋਜੈਕਟਸ ਵੀ ਲਾਂਚ ਕੀਤੇ ਜਾਣਗੇ, ਪੋਸਟਰ ਕੰਪੀਟੀਸ਼ਨ ਅਤੇ ਕੈਨੇਡੀਅਨ ਸ਼ਾਰਟ ਫਿਲਮਸ, ਇਸ ਦੇ ਬਾਰੇ ਜਾਣਨਾ ਚਾਹਾਂਗੇ। ਹਾਂਜੀ ਬਿਲਕੁਲ, ਇਸ ਵਾਰੀ ਅਸੀਂ ਦੋ ਚੀਜ਼ਾਂ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਦੋ ਚੀਜ਼ਾਂ ਅਸੀਂ ਨਵੀਆਂ ਐਡ ਕੀਤੀਆਂ। ਇੱਕ ਤਾਂ ਇਹਦੇ 'ਚ ਬੱਚਿਆਂ ਲਈ ਜਿਹੜਾ ਹੈਗਾ ਬੱਚੇ ਯੂਥ ਮਤਲਬ ਉਹਨਾਂ ਲਈ ਬਾਲੀਵੁੱਡ ਪੋਸਟਰ ਕੰਪੀਟੀਸ਼ਨ ਅਸੀਂ ਸ਼ੁਰੂ ਕੀਤਾ। ਉਹਦੇ 'ਚ ਏਜ ਜਿਹੜੀ ਹੈਗੀ ਆ ਦੋ ਗਰੁੱਪ ਹੈਗੇ ਨੇ 7 to 11 ਅਤੇ 7 to 16 ਹੈ ਨਾ, ਅਤੇ 7 to 11 ਐਂਡ 12 to 16 ਦੋ ਏਜ ਗਰੁੱਪ ਹੈਗੇ ਨੇ ਉਹਦੇ 'ਚ। ਅਤੇ ਉਹ ਜਿਹੜਾ ਹੈਗਾ ਬੱਚੇ ਆਪਣਾ ਥੀਮ ਦੇ ਉੱਪਰ ਜਿਹੜਾ ਉਹਨਾਂ ਨੂੰ ਅਸੀਂ ਦਿਲ ਵਾਲੇ ਦੁਲਹਨੀਆਂ ਦਾ ਜਿਹੜਾ ਹੈਗਾ ਉਹ ਅਸੀਂ ਦਿੱਤਾ ਉਹਨਾਂ ਨੂੰ ਟ੍ਰੇਲਰ। ਅੱਛਾ। ਅਤੇ ਵੱਡੇ ਬੱਚੇ ਜਿਹੜੇ ਹੈਗੇ ਨੇ ਉਸ ਥੀਮ ਦੇ ਉੱਪਰ ਉਹ ਟ੍ਰੇਲਰ ਦੇਖ ਕੇ ਜਿਹੜਾ ਹੈਗਾ ਔਨ ਲੋਕੇਸ਼ਨ ਆਪਣਾ ਕੰਪੀਟੀਸ਼ਨ ਉਹ 'ਚ ਪਾਰਟੀਸਿਪੇਟ ਕਰ ਸਕਦੇ ਨੇ ਅਤੇ ਪੋਸਟਰ ਉਹ ਥੀਮ ਉਹਦੇ ਉੱਪਰ ਬਣਾਉਣਗੇ ਉਹ। ਛੋਟੇ ਬੱਚੇ ਜਿਹੜੇ ਹੈਗੇ ਨੇ ਉਹ ਜੋ ਵੀ ਇੰਡੀਅਨ ਸਿਨੇਮਾ ਜਾਂ ਇਹ ਫੈਸਟੀਵਲ ਬਾਰੇ ਇਮੈਜਿਨ ਕਰਦੇ ਨੇ ਉਹ ਉਸ ਚੀਜ਼ ਬਾਰੇ ਉਹ ਜਿਹੜਾ ਹੈਗਾ ਉਹ ਕਰਨਗੇ, ਜੋ ਵੀ ਉਹਨਾਂ ਨੂੰ ਜੋ ਆ ਸੋਚਦੇ ਨੇ। ਸੋ ਉਹ ਉਸ ਚੀਜ਼ ਬਾਰੇ ਕਰਨਗੇ। ਔਰ ਇਹ ਕਦੋਂ ਹੋਣ ਜਾ ਰਿਹਾ? ਇਹ June 16 ਨੂੰ ਹੈਗਾ ਲੈਂਸਡਨ ਪਾਰਕ ਦੇ ਵਿੱਚ ਥੀਏਟਰ ਦੇ ਬਿਲਕੁਲ ਸਾਹਮਣੇ ਜਿਹੜੀ ਓਪਨ ਆਊਟਡੋਰ, ਅਸੀਂ ਉਹਨੂੰ ਓਈਫਾ ਸਿਟੀ ਦਾ ਨਾਮ ਦਿੱਤਾ ਉਸ ਜਗ੍ਹਾ ਨੂੰ। ਅੱਛਾ। ਓਈਫਾ ਸਿਟੀ ਜਿਹਨੂੰ ਅਸੀਂ ਮੈਂ ਦੱਸਿਆ ਕਿ ਆਪਾਂ ਅਸੀਂ ਬਾਲੀਵੁੱਡ ਦੇ ਥੀਮ ਦੇ ਨਾਲ ਉਹਨੂੰ ਡੈਕੋਰੇਟ ਕਰਦੇ ਹਾਂ ਅਤੇ ਉਸ ਜਗ੍ਹਾ 'ਤੇ ਨੇ। ਤਾਂ ਉਸ ਜਗ੍ਹਾ 'ਤੇ 16 June ਨੂੰ ਸੈਟਰਡੇ 2:30 PM ਇਹ ਹੋਏਗਾ ਪ੍ਰੋਗਰਾਮ। ਅਤੇ ਉੱਥੇ 2 hours ਦਾ ਉਹਨਾਂ ਨੂੰ ਟਾਈਮ ਦਿੱਤਾ ਜਾਏਗਾ, ਬੱਚੇ ਆਪਣੀ ਜਿਹੜੀ ਹੈਗੇ ਨੇ ਆਪਣੇ ਡਰਾਇੰਗ ਸ਼ੀਟਸ ਲੈ ਕੇ ਆਉਣਗੇ, ਕਲਰਸ ਲੈ ਕੇ ਆਉਣਗੇ, ਅਤੇ ਉੱਥੇ ਆ ਕੇ ਉਹ ਔਨ ਲੋਕੇਸ਼ਨ ਇਹਦੇ 'ਚ ਜਿਹੜਾ ਹੈਗਾ ਉਹ ਆਪਣਾ ਕਰਨਗੇ ਪਾਰਟੀਸਪੇਟ। ਅਤੇ ਸਰਟੀਫਿਕੇਟ ਜਿਹੜਾ ਹੈਗਾ ਸਾਰੇ ਬੱਚਿਆਂ ਨੂੰ ਦਿੱਤਾ ਜਾਏਗਾ ਜਿੰਨੇ ਵੀ ਪਾਰਟੀਸਪੇਟ ਕਰਨਗੇ, ਔਰ ਉਸ ਤੋਂ ਬਾਅਦ ਜਿਹੜਾ ਹੈਗਾ ਜਿਹੜੇ ਵਿਨਰ ਹੈਗੇ ਨੇ ਉਹਨਾਂ ਨੂੰ $200 ਕੈਸ਼ ਪਲੱਸ ਇਨਵੀਟੇਸ਼ਨ ਟੂ ਗਾਲਾ ਅਵਾਰਡ ਨਾਈਟ June 17 ਵਿਦ ਦਾ ਪੇਰੈਂਟਸ ਵਿਦ ਦਾ ਮਦਰ ਐਂਡ ਫਾਦਰ, ਓਕੇ, ਇਹ ਦੋਨਾਂ ਨੂੰ ਜਿਹੜਾ ਹੈਗਾ ਉੱਥੇ ਇਨਵੀਟੇਸ਼ਨ ਹੋਏਗਾ ਦੋਨੋਂ ਏਜ ਗਰੁੱਪ 'ਚੋਂ ਜਿਹੜੇ ਵਿਨਰ ਹੋਣਗੇ ਉਹਨਾਂ ਨੂੰ। ਸੋ ਇਹ ਬੇਸਿਕਲੀ ਅਸੀਂ ਬੱਚਿਆਂ ਨੂੰ ਇਨਕਰੇਜ ਕਰਨਾ ਚਾਹੁੰਦੇ ਹਾਂ ਆਰਟਸ ਵੱਲ, ਕਿਉਂਕਿ ਜਿਹੜੇ ਜ਼ਿਆਦਾਤਰ ਹੁੰਦਾ ਵਾ ਉਹਨਾਂ ਦਾ ਧਿਆਨ ਇੰਜੀਨੀਅਰਿੰਗ ਵੱਲ ਅਤੇ ਡਾਕਟਰ ਅਤੇ ਆਪਣੇ ਇੱਧਰ ਜ਼ਿਆਦਾ ਜਾਂਦਾ, ਅਤੇ ਆਰਟਸ ਵੀ ਉਹਦਾ ਧਿਆਨ ਜਿਹੜਾ ਹੈਗਾ ਉਹਨਾਂ ਦਾ ਜਾਣਾ ਚਾਹੀਦਾ। ਅਤੇ ਇਹਦੇ 'ਚ ਬਹੁਤ ਸਾਰੀਆਂ ਓਪਰਚੁਨਿਟੀਜ਼ ਹੁੰਦੀਆਂ ਨੇ ਬੱਚਿਆਂ ਕੋਲ, ਅੱਜ ਤੁਸੀਂ ਦੇਖੋ ਅਤੇ ਜਿਹੜੀ ਹੈਗੀ ਇੰਡਸਟਰੀ ਕਾਫੀ ਗਰੋ ਕਰ ਰਹੀ ਹੈ ਨੇ। ਜੀ, ਜ਼ਾਹਿਰ ਤੌਰ 'ਤੇ ਟੋਪਿਕ ਜਦੋਂ ਬਾਲੀਵੁੱਡ ਦਾ ਹੈਗਾ ਤਾਂ ਬੱਚਿਆਂ ਨੂੰ ਵੈਸੇ ਹੀ ਬਹੁਤ ਇੱਕ ਇੰਟਰਸਟ ਉਹਨਾਂ ਦਾ ਡਿਵੈਲਪ ਹੋ ਜਾਂਦਾ। ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਔਰ ਦੂਸਰੀ ਜਿਹੜੀ ਚੀਜ਼ ਹੈਗੀ ਸੀਗੀ, ਅਸੀਂ ਆਪਣਾ ਸ਼ਾਰਟ ਫਿਲਮ ਕੰਪੀਟੀਸ਼ਨ ਜਿਹੜਾ ਕਿ ਸ਼ੁਰੂ ਕੀਤਾ, ਉਹ ਵੀ ਇਸ ਕਰਕੇ ਕਿ ਇਹਦੇ 'ਚ ਲੋਕਲ ਇਨਵੋਲਵਮੈਂਟ ਵੀ ਚਾਹੀਦੀ ਹੈ। ਇੰਡੀਆ ਹੈਗਾ, ਕੈਨੇਡਾ ਅਤੇ ਦੋਨਾਂ ਦੀ ਇੱਕ ਜਿਹੜੀ ਹੈਗੀ ਹੈ ਉਹਦੇ 'ਚ ਕੰਪੀਟੀਸ਼ਨ 'ਚ ਐਨੀ 18+ ਜਿਹੜਾ ਹੈਗਾ ਉਹ ਪਾਰਟੀਸਪੇਟ ਕਰ ਸਕਦਾ, ਕੋਈ ਵੀ ਕੈਨੇਡੀਅਨ 18+। ਅਤੇ ਉਹਦੇ 'ਚ ਇਹ 48-hour ਚੈਲੇਂਜ ਹੈਗਾ, ਉਹਦੀ ਲੋਕ ਹੁਣ ਤੁਸੀਂ ਆਪਣੀ ਰਜਿਸਟਰ ਕਰ ਸਕਦੇ ਨੇ, ਔਰ ਫਿਰ ਜਿਹੜੀ 8 June ਨੂੰ ਜਿਹੜੀ ਹੈਗੀ ਇਹਦੀ ਸ਼ੁਰੂਆਤ ਹੋਏਗੀ, ਜਿਹੜਾ ਉਹਨਾਂ ਟਾਈਮ ਦਿੱਤਾ ਜਾਏਗਾ ਉੱਥੇ ਆਉਣਗੇ, ਅਤੇ ਉੱਥੇ ਜਾ ਕੇ ਉਹਨਾਂ ਨੂੰ ਅਸੀਂ ਉਹ ਕਲੂ ਦੇਵਾਂਗੇ ਪਹਿਲਾਂ
ਕਿ ਤੁਸੀਂ ਇਸ ਚੀਜ਼ ਬਾਰੇ ਜਿਹੜੀ ਹੈਗੀ ਆ ਫਿਲਮ ਬਣਾਉਣੀ ਹੈ ਅਤੇ ਸ਼ਾਰਟ ਫਿਲਮ ਹੈਗੀ ਆ ਮੈਕਸੀਮ ਅਪ ਟੂ 5 ਮਿੰਟਸ ਤੋਂ 5 ਮਿੰਟ ਤੋਂ ਉੱਪਰ ਨਹੀਂ ਹੋਣੀ ਚਾਹੀਦੀ ਔਰ ਫਿਰ ਜਿਹੜਾ ਦੂਸਰਾ ਕਲੂ ਹੈਗਾ ਉਹਨਾਂ ਨੂੰ 24 ਘੰਟੇ ਬਾਅਦ ਦੱਸਾਂਗੇ ਕਿ ਇਹ ਚੀਜ਼ ਵਿੱਚ ਇਨਕਲੂਡ ਕਰ ਦਿਓ ਕਿਤੇ ਮੇਕ ਸ਼ੋਰ ਕਰਨਾ ਚਾਹੁੰਦੇ ਕਿ ਉਹ ਫਿਲਮ ਜਿਹੜੀ ਹੈਗੀ ਆ ਉਦੋਂ ਹੀ ਬਣੀ ਹੋਵੇ ਅਤੇ ਇਸ ਕਰਕੇ ਅਸੀਂ ਪਹਿਲਾਂ ਨਹੀਂ ਦੱਸ ਸਕਦੇ ਅਤੇ ਅਸੀਂ ਉਹਨਾਂ ਨੂੰ ਉਹ ਔਨ ਲੋਕੇਸ਼ਨ ਉਸ ਦਿਨ ਦੱਸਾਂਗੇ ਕਿ ਇਹ ਚੀਜ਼ ਤੁਸੀਂ ਇਨਕਲੂਡ ਕਰਨੀ ਹੈਗੀ ਹੈ ਅਤੇ ਚੈਲੰਜ ਕਿੰਨੀ ਦੇਰ 'ਚ ਉਹਨਾਂ ਨੂੰ ਪੂਰਾ ਕਰਨਾ ਹੈਗਾ ਇਹ 48 ਆਵਰ ਹੈਗਾ ਜੀ 48 ਘੰਟੇ ਦੇ ਵਿੱਚ ਉਹਨਾਂ ਨੇ ਕੰਪਲੀਟ ਕਰਨੀ ਹੈ ਅਤੇ ਫਿਰ ਸਾਨੂੰ ਸਬਮਿਟ ਕਰਨੀ ਹੈ ਅਤੇ ਅਸੀਂ ਜਿਹੜੀਆਂ ਫਿਲਮਾਂ ਹੈਗੀਆਂ ਨੇ ਜਿੰਨੇ ਵੀ ਸਬਮਿਟ ਕਰਨਗੇ 5, 10, 15 ਵੀ ਜਿੰਨੇ ਵੀ ਲੋਕ ਹੋਣਗੇ ਉਹ ਸਾਰੀਆਂ ਫਿਲਮਾਂ ਡਿਊਰਿੰਗ ਦਾ ਫੈਸਟੀਵਲ ਅਸੀਂ VIP ਸਿਨੇਪਲੈਕਸ 'ਤੇ ਜਿਹੜਾ ਹੈਗਾ ਇਹਨੂੰ ਸਕਰੀਨ ਕਰਾਂਗੇ ਔਰ ਉਹਦੇ 'ਚ ਅਸੀਂ ਉਹ ਆਪਣੀ ਕਾਸਟ ਕਰੂ ਲੈ ਕੇ ਆਉਣ ਉਹਨਾਂ ਨੂੰ ਕੋਈ ਚਾਰਜ ਨਹੀਂ ਹੈਗਾ ਉਹ ਆਪਣੇ ਲੈ ਕੇ ਆਉਣ ਆਪਣੀ ਫੈਮਿਲੀ ਲੈ ਕੇ ਆਉਣ ਆ ਕੇ ਦੇਖਣ ਫਿਲਮ ਮੇਕਰ ਲਈ ਜਿਹੜੀ ਪਹਿਲੀ ਫਿਲਮ ਜਿਹੜਾ ਸੋਚ ਰਿਹਾ ਕੋਈ ਉਹਦੇ ਲਈ ਇਹ ਬੜੀ ਵੱਡੀ ਚੀਜ਼ ਹੈਗੀ ਕਿ ਤੁਸੀਂ ਵੱਡੀ ਸਕਰੀਨ 'ਤੇ ਤੁਹਾਡੀ ਫਿਲਮ ਚੱਲ ਰਹੀ ਹੈ ਔਰ ਫਿਰ ਉਹਦੇ ਵੀ ਲਈ ਵੀ ਜੂਰੀ ਹੈਗੀ ਹੈ ਜਦੋਂ ਫਿਲਮ ਉਹ ਸਬਮਿਟ ਕਰ ਦੇਣਗੇ ਅਸੀਂ ਸਕਰੀਨ ਕਰਾਂਗੇ ਔਰ ਉਹਦੇ 'ਚ ਜੂਰੀ ਜਿਹੜੀ ਹੈਗੀ ਹੈ ਫਿਰ ਉਹ ਵਾਚ ਕਰਨ ਤੋਂ ਬਾਅਦ ਜਿਹੜੀ ਬੈਸਟ ਫਿਲਮ ਜਿਹੜੀ ਹੈਗੀ ਹੈ ਉਹ ਉਹਨੂੰ ਜਿਹੜਾ ਹੈਗਾ ਅਵਾਰਡ ਦਿੱਤਾ ਜਾਏਗਾ ਉਹਦੇ ਲਈ ਜਿਹੜਾ ਹੈਗਾ $2000 ਕੈਸ਼ ਹੈਗਾ ਜਿਹੜੀ ਬੈਸਟ ਫਿਲਮ ਹੋਏਗੀ ਐਂਡ ਜਿਹੜੀ ਸੈਕਿੰਡ ਰਨ ਅਪ ਹੋਏਗੀ ਉਹਦੇ ਲਈ $500 ਦਾ ਜਿਹੜਾ ਹੈਗਾ ਉਹ ਹੈਗਾ ਪਲੱਸ ਉਹਨਾਂ ਨੂੰ ਇਨਵੀਟੇਸ਼ਨ ਟੂ ਗਾਲਾ ਅਵਾਰਡ ਨਾਈਟ ਹੋਏਗਾ ਅਤੇ ਦੂਸਰੀ ਜਿਹੜੀ ਖਾਸ ਚੀਜ਼ ਹੈਗੀ ਕਿ ਜਿਹੜੀ ਬੈਸਟ ਫਿਲਮ ਹੋਏਗੀ ਇਹਦੇ ਇਸ ਕੰਪੀਟੀਸ਼ਨ 'ਚ ਉਹ ਅਸੀਂ ਡਿਊਰਿੰਗ ਦਾ ਗਾਲਾ ਵੀ ਉੱਥੇ ਉਹਨੂੰ ਸਕਰੀਨ ਕਰਾਂਗੇ ਜਿਹੜੇ ਦੂਜੇ ਗੈਸਟ ਆਏ ਹੋਣਗੇ ਉਹ ਵੀ ਦੇਖ ਨੂੰ ਪਾਉਣੇ ਨੂੰ ਇਸ ਫਿਲਮ ਨੂੰ ਜੀ ਗਾਲਾ ਨਾਈਟ ਦੀ ਜਿਵੇਂ ਅਸੀਂ ਗੱਲ ਕਰ ਰਹੇ ਹਾਂ ਗਾਲਾ ਨਾਈਟ ਦੀ ਗੱਲ ਕਰੀਏ ਤਾਂ ਗਾਲਾ ਨਾਈਟ ਵਿੱਚ ਕੀ ਕੁਝ ਖਾਸ ਹੋਣ ਵਾਲਾ ਗਾਲਾ ਨਾਈਟ 'ਚ ਰੈੱਡ ਕਾਰਪੇਟ ਹੋਏਗਾ ਜਿੰਨੇ ਵੀ ਇਹ ਫਿਲਮ ਮੇਕਰ ਹੋਣਗੇ ਉੱਥੇ ਸਾਰੇ ਪਾਰਟੀਸਪੇਟ ਕਰਨਗੇ ਉਹਦੇ 'ਚ ਅਤੇ ਉਸ ਦੇ ਵਿੱਚ ਇਹਦਾ ਆਪਣਾ ਤੁਹਾਡਾ ਜਿਸ ਤਰ੍ਹਾਂ ਮੀਟ ਐਂਡ ਗ੍ਰੀਟ ਹੋਏਗਾ ਉਹਦੇ 'ਚ ਆਪਣਾ ਕਾਕਟੇਲਸ ਵਗੈਰਾ ਇਸ ਤਰ੍ਹਾਂ ਹੁੰਦੀਆਂ ਨੇ ਔਰ ਫਿਰ ਇਸ ਤੋਂ ਬਾਅਦ ਜਿਹੜਾ ਕੀਨੋਟ ਆਪਣਾ ਜਿਹੜੇ ਹੋਣਗੇ ਉਹ ਉਹਦਾ ਓਪਨਿੰਗ ਕਰਨਗੇ ਫਿਰ ਇਸ ਤੋਂ ਬਾਅਦ ਜਿਹੜੇ ਹੈਗੇ ਨੇ ਉਹ ਅਵਾਰਡਸ ਜਿਹੜੇ ਹੈਗੇ ਨੇ ਜੂਰੀ ਜਿਹੜਾ ਹੈਗਾ ਉਹ ਅਨਾਊਂਸ ਕਰਨਗੇ ਦਾ ਜਿਹੜੇ ਬੈਸਟ ਫਿਲਮ ਬੈਸਟ ਡਾਇਰੈਕਟਰ ਇਸ ਚੀਜ਼ ਬਾਰੇ ਔਰ ਪਰਫੋਰਮੈਂਸ ਹੋਣਗੀਆਂ ਸੋ ਗਾਲਾ ਜਿਹੜਾ ਹੈਗਾ ਇਸ ਤਰੀਕੇ ਨਾਲ 17 ਜੂਨ ਨੂੰ ਇਨਫਿਨਿਟੀ ਕਨਵੈਨਸ਼ਨ ਸੈਂਟਰ 6:30 ਇਹ ਜਿਹੜਾ ਹੋਏਗਾ ਔਰ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਸਭ ਭਾਵੇਂ ਕੈਨੇਡਾ ਤੁਸੀਂ ਕਿਤੇ ਵੀ ਹੋ ਅਤੇ ਤੁਸੀਂ ਇਸ ਫਿਲਮ ਫੈਸਟੀਵਲ 'ਚ ਪਾਰਟੀਸਪੇਟ ਕਰੋ ਔਰ ਆਟਵਾ ਜਿਹੜੀ ਹੈਗੀ ਹੈ ਬਹੁਤ ਹੀ ਸੋਹਣਾ ਸ਼ਹਿਰ ਆ ਕੈਪੀਟਲ ਆ ਰਾਜਸਥਾਨੀ ਹੈ ਔਰ ਇਸ ਬਹਾਨੇ ਤੁਸੀਂ ਜੇ ਪਹਿਲਾਂ ਕਦੀ ਨਹੀਂ ਆਏ ਤਾਂ ਫੈਸਟੀਵਲ ਦੇ ਬਹਾਨੇ ਤੁਸੀਂ ਦੇਖਣ ਆਓ ਔਰ ਜਿਹੜਾ ਹੈਗਾ ਨਾਲੇ ਫੈਸਟੀਵਲ ਦੇਖੋ ਅਤੇ ਨਾਲੇ ਤੁਸੀਂ ਆਪਣੀ ਰਾਜਧਾਨੀ ਦੇਖੋ ਹੈ ਨਾ ਜੀ ਟਿਕਟਸ ਦੀ ਗੱਲ ਕਰੀਏ ਤਾਂ ਜਿਹੜੀ ਟਿਕਟਸ ਹੈਗੀਆਂ ਨੇ ਉਹ ਲੋਕ ਕਿੱਥੋਂ ਬਾਏ ਕਰ ਸਕਦੇ ਨੇ ਟਿਕਟਸ ਜਿਹੜੀਆਂ ਹੈਗੀਆਂ ਨੇ ਸਾਰੀਆਂ ਔਨਲਾਈਨ ਹੈਗੀਆਂ ਨੇ ਜੀ ਸਾਡੀ ਵੈਬਸਾਈਟ ਜਿਹੜੀ ਹੈਗੀ ਆ OIFFA.com OIFA.com ਤੋ ਉਸ ਵੈਬਸਾਈਟ 'ਤੇ ਜਾ ਕੇ ਉਹ ਸਾਰੀਆਂ ਟਿਕਟਾਂ ਜਿਹੜੀਆਂ ਹੈਗੀਆਂ ਨੇ ਪਰਚੇਸ ਕਰ ਸਕਦੇ ਨੇ ਔਰ ਸਾਰੀ ਇਨਫੋਰਮੇਸ਼ਨ ਵੀ ਜਿਹੜੀ ਹੈਗੀ ਉੱਥੋਂ ਉਹਨਾਂ ਨੂੰ ਮਿਲ ਸਕਦੀ ਹੈ ਕਿਹੜੀ ਫਿਲਮ ਕਿਸ ਵੇਲੇ ਸਕਰੀਨ ਹੋ ਰਹੀ ਹੈ ਇਹ ਸਾਰੀਆਂ ਚੀਜ਼ਾਂ ਹੈਗੀਆਂ ਨੇ ਸੋ ਇਹਦੇ 'ਚ ਜਿਸ ਤਰ੍ਹਾਂ ਮੈਂ ਤੁਹਾਨੂੰ ਸ਼ਾਇਦ ਮੈਂ ਪਹਿਲਾਂ ਮੈਂਸ਼ਨ ਕੀਤਾ ਕਿ ਨਹੀਂ ਸੋ ਇਹਦੇ 'ਚ 3 ਕੈਟਾਗਰੀਜ਼ ਹੈਗੀਆਂ ਨੇ ਫੀਚਰ ਸ਼ਾਰਟ ਅਤੇ ਡਾਕੂਮੈਂਟਰੀਜ਼ ਦੇ ਨਾਲ ਮੈਂ ਦੱਸਿਆ ਇਹਦੇ 'ਚ ਓਪਨਿੰਗ ਫਿਲਮ ਅਤੇ ਲਵ ਐਂਡ ਸ਼ੁਕਲਾ ਹੈਗੀ ਹੈ ਔਰ ਕਲੋਜ਼ਿੰਗ ਜਿਹੜੀ ਹੈ ਤੁਹਾਡੀ ਫਿਲਮ ਅੰਗਰੇਜ਼ੀ ਮੈਂ ਕਹਤੇ ਹੈ ਅਤੇ ਇਹਦੇ 'ਚ ਜਿਹੜਾ ਸੈਂਟਰ ਪੀਸ ਹੈਗਾ ਉਹ ਗਲੀਆਂ ਗੁਲੀਆਂ ਸ਼ਾਇਦ ਤੁਸੀਂ ਨਾਂ ਇਹਦਾ ਸੁਣਿਆ ਹੋਵੇ ਕਿ ਨਹੀਂ ਮੈਨੂੰ ਪਤਾ ਨਹੀਂ ਹੈਗਾ ਸੋ ਇਹਦੇ ਡਾਇਰੈਕਟਰ ਜਿਹੜੇ ਹੈਗੇ ਨੇ ਦਿਪੇਸ਼ ਜੈਨ ਪਹਿਲੀ ਫਿਲਮ ਹੈਗੀ ਉਹਨਾਂ ਦੀ ਔਰ ਇਹ ਫਿਲਮ ਬਹੁਤ ਹੀ ਮਤਲਬ ਵੇਖਣ ਵਾਲੀ ਹੈ ਔਰ ਜਿਹੜਾ ਹੈਗਾ ਇਹਦੇ 'ਚ ਇਹ ਇਹ ਫਿਲਮ ਫੈਸਟੀਵਲ ਦੀ ਜਿਹੜੀ ਹੈਗੀ ਸੈਂਟਰ ਪੀਸ ਹੈਗਾ ਹੈ ਜੀ ਇਹ ਇਹ ਜਿਹੜੀ ਫਿਲਮ ਹੈਗੀ ਹੈ ਜੀ ਇੰਦਰਪ੍ਰੀਤ ਜੀ ਜਦੋਂ ਵੀ ਇਸ ਤਰ੍ਹਾਂ ਦੇ ਫੈਸਟੀਵਲ ਆਰਗੇਨਾਈਜ਼ ਕਰਨੇ ਹੁੰਦੇ ਨੇ ਤਾਂ ਜ਼ਾਹਿਰ ਤੌਰ 'ਤੇ ਇੱਕ ਵੱਡੇ ਅਮਾਊਂਟ ਫੰਡ ਦੀ ਵੀ ਲੋੜ ਹੁੰਦੀ ਹੈ ਤਾਂ ਪੂਰਾ ਇਸਨੂੰ ਪੂਰਾ ਇੱਕ ਰੂਪ ਦੇਣ ਲਈ ਆਰਗੇਨਾਈਜ਼ ਕਰਨ ਲਈ ਫੰਡਸ ਤੁਸੀਂ ਕਿਸ ਤਰ੍ਹਾਂ ਜਨਰੇਟ ਕਰਦੇ ਹੋ ਇਸ ਦਾ ਗਵਰਨਮੈਂਟ ਹੈਲਪਿੰਗ ਯੂ ਇਹਦੇ ਜਿਹੜਾ ਹੈਗਾ ਨੇ ਸਪੌਂਸਰ ਤੁਸੀਂ ਜਿਹੜੇ ਹੈਗੇ ਨੇ ਉਹ ਅਪਰੋਚ ਕਰਦੇ ਹੋ ਇਹਦੇ 'ਤੇ ਜਿਸ ਤਰ੍ਹਾਂ ਇਹਦੇ 'ਚ ਫੈਸਟੀਵਲ ਤਾਂ 4-5 ਦਿਨ ਦਾ ਹੁੰਦਾ ਜਿਸ ਤਰ੍ਹਾਂ ਤੁਹਾਨੂੰ ਦੇਖ ਰਹੇ ਹੋ ਤੁਸੀਂ ਡੇਟਸ ਇਹਦੀਆਂ ਲੇਕਿਨ 1 ਸਾਲ ਦੀ ਪੂਰੀ ਮਿਹਨਤ ਹੁੰਦੀ ਹੈ ਪਹਿਲਾ ਫੈਸਟੀਵਲ ਅਸੀਂ ਫਿਨਿਸ਼ ਕੀਤਾ ਸੀਗਾ ਉਸ ਤੋਂ ਬਾਅਦ ਮੈਂ ਮੇਰੇ ਖਿਆਲ ਨਾਲ 4 ਹਫ਼ਤੇ ਬ੍ਰੇਕ ਲਈ ਹੋਣੀ ਹੈ ਔਰ ਉਸ ਤੋਂ ਬਾਅਦ ਫਿਰ ਦੁਬਾਰਾ ਜਿਹੜਾ ਇਹਦਾ ਕੰਮ ਸ਼ੁਰੂ ਹੋ ਗਿਆ ਔਰ ਸ਼ੁਰੂ ਹੋਣ ਤੋਂ ਬਾਅਦ ਫਿਰ ਮੈਂ ਇੰਡੀਆ ਗਿਆ ਇੰਡੀਆ ਜਾਣ ਤੋਂ ਬਾਅਦ ਫਿਰ ਮੈਂ ਵੱਖਰੇ ਵੱਖਰੇ ਆਲਮੋਸਟ ਪੂਰਾ ਇੰਡੀਆ ਹੀ ਜਿਹੜਾ ਮੈਂ ਜਗ੍ਹਾ ਜਗ੍ਹਾ ਵੱਖਰੇ ਵੱਖਰੇ ਗਿਆ ਅਤੇ ਫਿਲਮ ਮੇਕਰਸ ਨੂੰ ਜਿਹੜੇ ਇੰਡੀਪੈਂਡੈਂਟ ਫਿਲਮ ਮੇਕਰ ਹੈਗੇ ਨੇ ਉਹਨਾਂ ਨਾਲ ਮਿਲਿਆ ਉਹਨਾਂ ਨੂੰ ਦੱਸਿਆ ਇਸ ਫੈਸਟੀਵਲ ਬਾਰੇ ਜਿਹੜਾ ਅਸੀਂ ਪਹਿਲਾਂ ਕੀਤਾ ਸੀਗਾ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਦੂਸਰੇ ਬਾਰੇ ਦੱਸਿਆ ਅਤੇ ਉਹਦੇ ਨਾਲ ਜਿਹੜੀ ਹੈਗੀ ਗੱਲਾਂ ਬਾਤਾਂ ਸ਼ੁਰੂ ਕੀਤੀਆਂ ਸੀ ਅਤੇ ਉਹਨਾਂ ਨੂੰ ਇਨਕਰੇਜ ਕੀਤਾ ਕਿ ਤੁਸੀਂ ਆਰ ਕੇ ਪਾਰਟੀਸਪੇਟ ਕਰੋ ਅਤੇ ਐਰ ਕਿਊਰ ਕਾਫੀ ਅੱਛਾ ਜਿਹੜਾ ਸੀਗਾ ਇਹਦਾ ਰਿਸਪੋਂਸ ਇਹਦਾ ਜਿਹੜਾ ਆਇਆ ਸੀਗਾ ਸਬਮਿਸ਼ਨ ਕਾਫੀ ਸਾਰੀਆਂ ਆਈਆਂ ਸੀਗੀਆਂ ਔਰ
ਸੋ ਇਹਦਾ ਜਿਹੜਾ ਹੈਗਾ ਸਪੌਂਸਰ ਸਪੌਂਸਰ ਤੋਂ ਬਿਨਾਂ ਪੋਸੀਬਲ ਨਹੀਂ ਹੁੰਦਾ ਜੀ, ਅਤੇ ਤੁਹਾਨੂੰ ਕਈ ਸਾਰੇ ਦਰਵਾਜ਼ੇ ਖੜਕਾਉਣੇ ਪੈਂਦੇ ਨੇ, ਹਾਂਜੀ, ਅਤੇ ਹੌਲੀ ਹੌਲੀ ਜਿਹੜਾ ਹੈਗਾ ਤੁਸੀਂ ਇੱਕ ਸਾਲ ਲਾ ਕੇ ਆਪਣੇ ਇਹਦੇ ਫੰਡ ਜਿਹੜਾ ਹੈਗਾ ਇਕੱਠੇ ਕਰਦੇ ਹੋ ਅਤੇ ਦੈਨ ਜੀ ਜਿਹੜਾ ਡੈਫੀਨੇਟਲੀ ਵੱਡੇ ਪ੍ਰੋਜੈਕਟ ਲਈ ਪੂਰੀ ਮਿਹਨਤ ਹੁੰਦੀ ਹੈ। ਵੀ ਵਿਸ਼ ਯੂ ਆਲ ਦਾ ਵੈਰੀ ਬੈਸਟ ਫੋਰ ਦਿਸ ਫਿਲਮ ਫੈਸਟੀਵਲ ਐਂਡ ਹੋਪ ਟੂ ਇੰਟਰਵਿਊ ਵਾਂਸ ਅਗੇਨ ਡਿਊਰਿੰਗ ਦਾ ਫੈਸਟੀਵਲ। ਥੈਂਕ ਯੂ ਸੋ ਮਚ ਫੋਰ ਵਿਜ਼ਿਟਿੰਗ ਆਰ ਸਟੂਡੀਓ। ਨਹੀਂ, ਥੈਂਕ ਯੂ ਸੋ ਮਚ ਜੀ, ਔਰ ਥੈਂਕ ਯੂ ਜਿੰਨੇ ਪੀਟੀਸੀ ਦੇ ਵਿਊਅਰਸ ਹੈਗੇ ਨੇ, ਔਰ ਮੈਂ ਦੁਬਾਰਾ ਸਭ ਨੂੰ ਕਹਿਣਾ ਚਾਹਾਂਗਾ ਕਿ ਤੁਸੀਂ ਇਸ ਫੈਸਟੀਵਲ ਜ਼ਰੂਰ ਪਾਰਟੀਸਪੇਟ ਕਰੋ। ਜੂਨ 13 ਤੋਂ ਲੈ ਕੇ 17 ਤੱਕ ਰਾਜਸਥਾਨੀ ਵਿੱਚ ਹੋ ਰਿਹਾ, ਆਟਵਾ ਦੇ ਵਿੱਚ, ਅਤੇ ਜ਼ਰੂਰ ਇਹ 'ਚ ਪਾਰਟੀਸਪੇਟ ਕਰੋ। ਥੈਂਕ ਯੂ। Thank you so much and good luck for the show. Thank you.